ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੈ ਡਿੱਠੈ ਸਤਿ ਖਜਾਏ, ਤੇ ਬਹਾਦਰ ਸਿਮਰਿਐ ਕਰਨੋ ਨਿਦਾਵੇ ਧਾਏ, ਸਭ ਥਾਈਓ ਸਹਾਏ ਦਸਵੇਂ ਪਾਤਸ਼ਾਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਓ ਸਹਾਏ ਦਸਾਂ ਪਾਤਸ਼ਾਹ ਜੋਤਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਦਾ ਤੇ ਅੰਤਰ ਖਾਲਸਾ ਬੋਲੋ ਜੀ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਾਨ। ਤੂੰ ਦਾਤਾ ਦਿੱਤਾ ਤੇਰਾ ਦਿੱਤਾ ਖਾਵਨਾ ਦੇ ਮਾਲਕਾਂ ਸਾਰਨ, ਦਾਤੇ ਸੇਵਕ ਪ੍ਰਭਾਵ ਵੱਲੋਂ ਕੜਾ ਪ੍ਰਸ਼ਾਦੇ ਦੇਗ ਤੇ ਗੁਰੂ ਕਾ ਲੰਗਰ ਹਾਜ਼ਰਾਂ। ਦਾਤੇ ਪ੍ਰਵਾਨ ਹੋਏ ਸੇਵਕਾਂ ਦੀ ਸੇਵਾ ਪ੍ਰਵਾਨ ਕਰਨੇ, ਜੋ ਮਨੋ ਭਾਵਨਾਵਾਂ ਪੂਰਨ ਕਰਨੀਆਂ, ਅੰਨ ਧੰਨ ਦੇ ਖੁੱਲੇ ਗੱਪੇ ਬਖਸ਼ਣੇ, ਕੁਲ ਵਿੱਚ ਵਾਧਾ ਕਰਨਾ, ਪੁੰਨ ਦਾਨ ਜੋ ਵੇਚਦੇ ਸਾ ਧਰਮ ਰਾਜ ਕੇ ਜਾਇਦੇ ਮਾਵਾਕਾਂ ਸਾਰਨ। ਸੇਵਕ ਪ੍ਰਭਾਵ ਵੱਲੋਂ ਉਸੇ ਵਿਚਰੇ ਉਹਦੇ ਸ਼ਾਂਤੀ ਵਾਸਤੇ, ਐਸ ਵਕਤ ਜੋ ਵੀ ਦਾਨ ਪੁੰਨ ਕੀਤਾ ਲਾਹੇਵੰਦ ਹੋਵਣ। ਗੁਰ ਨਾਨਕ ਨਾਮ ਚੜ੍ਹਦੇ ਕਲਾਂ ਤੇਰੇ ਭਾਂਦੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਤੈ ਹਾਰਿਓ ਆਸਰ ਆਸਰ ਮਤ ਨਹੀਂ ਪਾਏ, ਮਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਏ। ਮਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਿਨ ਸਾਈ ਕੇ ਆਸ ਤੇਰੇ।
Body.
करने भैया सब जगह मानस बकरा
Thank you.
जीवन पेख जिनी हर हालत आया साध संगत में दर्शन पाया बोले प्यारे ले लहे बोले शेख फरी प्यारे अल्लाह लगे एहो तन हो सी खाक एहो तन दुनिया मनो मजिंदरिया जे तू मनाया झूठी दुनिया लगत नाप बोलिए सत धर्म झूठ ना बोलिए जो कुछ दसे वाक मरीदा बोलिए चरण लगंदे पार गोरी मन तीरिया ना कोठा बनाया
श्री शिव ने मारकंडे ने एडी वड्डी उम्र का की फायदा लिया। ये ब्राह्मण का पुत्र से मां प्यो के काज में पैदा होया फिर तेरा पिछो पुत्र की दात वास्ते इन्होंने तपस्या की थी। मारकंडे पिंडा मारकंडा ऋषि जड़ा होया है इहदे मां प्यो ने बड़ी भक्ति की थी भगवान ने भगवान प्रसन्न हो गए कहने लगे मंगो की मांगते कहते पुत्र चाहिए भगवान ने कहा जो मैं ही आ गया से फिर मैं पुत्र की लोड़ पी सी कह लगे जी चाहिए गुरु सतगुरु ने गुरबाणी में भी कहा है बख्शी की है कि गोरी छेती तुटे पतार पुती गंढ पवे संसार गुरबाणी के भी उदाहरण मैं पंक्ति पढ़ी सी शब्द पढ़िया से पंक्ति होंगी है कई बार असि अर्थ कर लगे भुलेखा खा जाने के पुत्र करतर लक्ष्मी माया एक तजो जी जन रोजिक बाणी कहती है कि पुत्र धियां त्याग दो जेड़े त्याग दुनिया मानती है कि घर बार छड़ के पास हो जो वह नहीं क्या त्याग त्याग ये कह के उन्होंने चंगे बनाना है पर उन्होंने मोह नहीं पाना। सरदार हरभजन सिंह जी का अपना जीवन बहुत पढ़े लिखे हुए सन इन्हों असली नगर सलीना नगर दास के नगर के कोल ही मनावे तो थोड़ी दूरी है सलीना उतों के जंपा मुढ़ली विद्या पर्वकारी गुरबाणी कहते हैं विद्या विचारी है ना किसी ने चार कर सकते तो पर्वकार वास्ते ताकि बड़ी बड़ी विद्या गुरप्रसाद की विद्या विचार है पर पढ़ पावे मान आखो सत नाम श्री हरिमंदर साहब गुरबाणी साहब कीर्त सिक्ख्या देगी कि पढ़ना जरूर है वो पढ़ाई नहीं करनी जिसे संसार हो सम्मान हो करनी है जिसे देश का भला कौम का भला समाज का भला हो मैट्रिक तक आरिया स्कूल में पढ़े फिर मैं उस यूनिवर्सिटी के भी दर्शन किए सात समझी जितने भजन सिंह जी पढ़ के आए लंदन में आज स्कूल वही यूनिवर्सिटी जितने अपने देश के वजह पढ़ के मैं एक साल हर हफ्ते प्रोग्राम कर जाता उस यूनिवर्सिटी में उसे सिखा की वादी है कुछ 298 तो बाद तो लैके 2009 तक मैं इंग्लैंड में रहा है तकरीबन 2005-2006 उच्ची विद्या प्राप्त करके उच्ची डिग्रियां बड़ियां डिग्रियां प्राप्त करके अपने देश में आ गए थे। तीन बंदे उतों हिंदुस्तान के जिहड़े नेत्रे से जिन्हां विच तीसरा नंबर पाए हरभजन सिंह जी का सिंह का अपना नाम से इत्थे आण के इन्होंने ड्यूटी की हिंदुस्तान राजकोट जिहड़ा गुजरात में है उत्थे इन्होंने ड्यूटियां की अपनी नौकरी की डायरैक्टर जॉइंट डायरैक्टर की ड्यूटी निभाई ईमानदारी नाल ड्यूटी जिथे निभाई आप विद्या प्राप्त की अपने बच्चों भी विद्या उच्ची दी जिन्हों के वड्डे सपुत्र हजूरा सिंह अज अमेरिका में है छोटे पुत्र हरजिंदर सिंह जो इतने मोगे में समेत परिवार हैं तो दास की जो उ गली जिते इन्हों का निवास से उस गली से दास जी दास का घर थोड़ा जा अगे जाके किसी नाल कोई वाद भी घाट की गल नहीं करती सचजा जीवन जी के गए हैं बच्चे कुछ विद्या दे के गए हैं बड़े पुत्र हजूरा सिंह छोटे पुत्र हरजिंदर सिंह बची परमजीत कौर नौ बीबी बेअंत कौर सारे दो पोतरे है मनमोहन सिंह वड्डा पोतरा जगमोहन सिंह गुरमोहन सिंह छोटा पोतरा धर्मपत्नी भावे के 2010 जीवन साथन से उस विछोड़ा दे गई पर उस विछोड़े में क्योंकि विछोड़ा बड़ा असह होंगे मेरे सामने ऐसे वेद्या दो तीन गुरमुख परिवार वो हो जिन्होंने अपनी पत्नी का विछोड़ा नहीं सहार सके शरीर छड़ गए पर इन्हों का जिगरा धन से कि जीवन साथी ने विछोड़े को सह के भाने राजी रह के अपने बच्चों पाले अपने बच्चों को चंकी सेहत दी जो अच्छे चंगे चंगे आप अपने कारोबार में जुटे हुए लगे हुए
88 साल तक जो जीवन जीवन गुजारा देश ले कौम ले पंथ ले उन्होंने समर्पण किया सिखी स्वरूप रहे सिखी स्वरूप ने त्यागया चाहे देशों में रहे चाहे विदेशों में रहे चंगी विद्या विचार प्राप्त की चंगे अहदे प्राप्त किए चंगे गुण प्राप्त किए चंगे गुण बच्चों दिते आप उस गुरु के दर्शाए मार्ग से चलते हुए जीवन की करते हुए जिया जीवी लिखा देहा हुक्म कमाए कले आवे नानका सद उठी जाए। ऋषि कन्हे के माता पिता ने की तपस्या तपस्या करके जो वर मंगया कि की चाहिए कह लगे जी पुत्र भगवान कह लगे तुम होर कुछ मंग ले तो मैं आ गया सी पुत्र की की रोग से पर गुरबाणी कहते जन को प्रभ समय असने हो साजनों तू मीत मेरा ग्रह तेरा सब क्यों तेरे कारण सब कुछ है तेरे कारण सब कुछ है जितने फरमन वाचिए तितने सतगुर पास उन्होंने गुणा में माण मांगो दुनिया में माण सत्कार हो अनपढ़ तो कोई पुछता नहीं गुरबाणी जिक्र आता है कि जरा पढ़िया लिखा है वो तो जो ड्यूटी करेगा आपका कारोबार करेगा चार पैसे कमाएगा तो सलाम हो नमस्कार हो जो अनपढ़ उस पुछता नहीं बख्शिश हुई सतगुरों ने चंगी विद्या प्राप्त की बच्चे को पढ़ाया बाहरले मुल्कों तक बच्चों ने जरा से रहन सहन का प्रबंध किया ऋषि कन्हे के माता पिता ने कहा जी पुत्र चाहिए है भगवान कह लगे पुत्र चाहिए तो जे तो चाहिए चंगे गुणा वाला उच्चे सुचे गुणा वाला फिर तुम वो पुत्र मिलेगा जी उम्र 16 साल ही होगी जे तुम रहना लंबी उम्र वाला फिर नलायक पागल कमला बावड़ा बावड़ा मिलेगा दसो कि चाहिए कहते कल तक सू मौका दो असी रात में सलाह कर लाँगे दोनों जी बैठे कि पुत्र चाहिए लंबी उम्र वाला बेअकल जो माँ प्यो दैठक कटा वो चाहिए कि जो माता पिता का नाम रोशन करे वो चाहिए कि रात में सलाह कर लेंगे दोनों पति पत्नी ने पंडित पंडतानी ने विचार की ज्योना तो चार दिन का भी बस उ है तो ज्यादा दिन का भी उ ज्योना सफल उन्होंने जेडे देश ने कौम ने कुछ करके जान आप छोटी उम्र वाला पुत्र मंगिए गुणा वाला तो हो दुनिया गुण के याद रखो अगले दिन टाइम दिते मुताबिक कहते फिर भगवान आया दसो तो भाई की सलाह की है कह लगे जी 16 साल वाला बच्चा ही दे तथा उसको कहते मिल गया जलो 10 साल का होया ना खुशियां सन 12 साल का होया ना तो पंडित के चेहरे से उदासी आ गई 14 साल 12 साल निकल गए 4 साल कि गिनती है चिंता में पै गया मन मार कटा ऋषि अपने पिता को पूछा पिता जी तुम तुम बीमार नहीं मैं वैद्य हकीमा तो चेकअप करवाया तुम रोग कोई नहीं तुम कोई चिंता लगी है चिंता की वजह कोई हो सकती है जे है पिता जी दसो जे मेरे दूर करने जो कि मैं दूर कराँगा बारह मजबूर करते कह दिता बेटा चिंता हो कोई नहीं चिंता यह है तपस्या करके असी तेन मंगया तप करके कारणा करके तेन मंगया तो मंगया असी आह दात सू परमेश्वर ने दी तेरी 4 साल उम्र रहेगी 4 साल बाद साढ़े को फिर फुस जाना साल से फिर दोवें जी दे जी रह जाना साढ़े पहले टक नहीं रहने तेरे बिना सा जीवन ताता होगा मार्केट ऋषि कह लगे पिता जी चिंता ना करो मैं 4 साल तो बिछड़ जाना ना कह लगे हाँ कह लगे अज ही बिछड़ जा रहे हैं तो 16 साल तो जो मैं उपर हो गया मैं थोड़े को फिर आवागा ये आस जरूर रखियो इसने जाके पुरातन ग्रंथा में जिन्हें लिखा शिव मंत्र है जिन्होंने मृत्यु मंत्र कहें कि वो जो पढ़िया जाए पूरी आराधना की जाए हिंदू इतिहास मुताबक कि वह बंदा कदे मरता नहीं आप शब्द पढ़िया रहन ना पावे सुन उसधारे कर मुंदर रहना नहीं किसी ने ऐसे हो संसार पेकना बाजीगर की बाजी वर्गा रहना नहीं किसी ने तो उनकी मारकंडा ऋषि रहेगा मारकंड ऋषि ने तपस्या करते करते ने वो मंत्र पढ़ते पढ़ते ने दाड़े दाड़े कार वाले लखीर वाह
ਗੋਲ ਹੁਣ ਜਦੋਂ ਸਮਾਂ ਆਇਆ 16 ਸਾਲ ਪੂਰੇ ਹੋਏ ਦੂਤ ਆਉਂਦੇ ਹੈ ਜਿਸ ਵਕਤ ਉਹਦੇ ਕੋਲੇ ਜਾਂਦੇ ਆ ਉਹਨਾਂ ਦੇ ਸਰੀਰ ਨੂੰ ਅੱਗ ਲੱਗ ਲੱਗਣੀ ਸ਼ੁਰੂ ਹੋ ਜਾਂਦੀ ਸਾੜ ਪੈਣ ਲੱਗ ਪੈਂਦਾ ਭੱਜ ਜਾਂਦੇ ਆ ਦੋ ਤਿੰਨ ਵਾਰੀ ਇਸ ਨਾ ਹੋਇਆ ਤੇ ਅਖੀਰ ਧਰਮਰਾਜ ਦੇ ਕੋਲ ਜਾ ਵੜੇ ਕਹਿਣ ਲੱਗੇ ਸਾਥੋਂ ਨਹੀਂ ਜਾਇਆ ਜਾਂਦਾ ਸਾਡੀ ਤਾਂ ਆਪ ਜ਼ਿੰਦਗੀ ਨੂੰ ਖਤਰਾ ਹੈ ਧਰਮਰਾਜ ਨੇ ਸੋਚਿਆ ਇਹ ਕੀ ਹੋ ਗਿਆ ਕਹਿਣ ਲੱਗਾ ਚੱਲਦੇ ਦੇਖੋ ਦੇਖੀ ਉਹ ਜਿਹੜੀ ਹੋ ਧਰਮਰਾਜ ਆਪ ਆਇਆ ਜਦੋਂ ਅਖੀਰ ਦੇ ਕੋਲ ਹੋਇਆ ਟੱਪਣ ਲੱਗਾ ਤੇ ਧਰਮਰਾਜ ਨੇ ਕਹਿੰਦੇ ਇਤਿਹਾਸ ਨੂੰ ਮੈਂ ਜਿੰਨਾ ਕੁ ਪੜ੍ਹਿਆ ਸੁਣਿਆ ਮੈਂ ਉਸ ਤਰ੍ਹਾਂ ਸੰਗਤ ਕੀਤਾ ਨਾ ਮੈਂ ਦੱਸ ਰਿਹਾ ਜ਼ਿੰਦਗੀ ਕਿੰਨਾ ਚਿਰ ਜੇਲ੍ਹ 'ਚ ਹਾਸਲ ਕੀ ਕੀਤਾ ਉਹ ਵੀ ਡਰ ਗਿਆ ਸੋਚਿਆ ਵੀ ਕਰ ਕੀ ਰਿਹਾ ਪਤਾ ਲੱਗਾ ਵੀ ਸ਼ਿਵ ਜੀ ਦਾ ਮੰਤਰ ਪੜ੍ਹ ਰਿਹਾ ਬਿਲਕੁਲ ਮੰਦਰ ਮੰਤਰ ਪੜ੍ਹ ਰਿਹਾ ਇਹ ਤੇ ਮਰਨੇ ਨੇ ਸਾਰੇ ਦੇਵਤੇ ਇਕੱਠੇ ਹੋਏ ਵਿਸ਼ਨੂੰ ਦੇ ਕੋਲ ਚਲੇ ਗਏ ਭਗਵਾਨ ਤੁਹਾਡੀ ਰਚਨਾ ਹੈ ਉਪਜੈ ਨਿਪਜੈ ਨਿਪ ਸਮਾਈ ਨੈਣ ਨੂੰ ਦੇਖਦੀ ਹੋ ਜਗ ਜਾਈ ਲਾਜ ਨਾ ਮਰੋ ਕਹੋ ਕਰ ਮੇਰਾ ਅੰਤ ਕੀ ਬਾਤ ਨਹੀਂ ਕੀਤੀ ਆਹ ਇੱਕ ਬਯਵਤੀ ਹੈ ਜੀ 16 ਸਾਲ ਦੀ ਉਮਰ ਹੈ ਪਰ ਜਦੋਂ ਇਹਨੂੰ ਲੈਣ ਜਾਣੇ ਤੇ ਸਾਨੂੰ ਸਾਰੇ ਸਰੀਰ ਨੂੰ ਅੱਗ ਲੱਗ ਉੱਠਦੀ ਹੈ ਅਸੀਂ ਤੜਫਣ ਲੱਗ ਪੈਂਦੇ ਹਾਂ ਇਹਨੇ ਤਾਂ ਮਰਨਾ ਹੀ ਨਹੀਂ ਧਿਆਨ ਮਾਰਿਆ ਤੇ ਪਤਾ ਕੀਤਾ ਵੀ ਇਹਨੇ ਦੋ ਮੰਤਰ ਪੜ੍ਹਿਆ ਹੋਇਆ ਯਾਦ ਕੀਤਾ ਉਹ ਪੜ੍ਹੀ ਆ ਰਿਹਾ ਇਹਨੇ ਤਾਂ ਮਰਨਾ ਹੀ ਨਹੀਂ ਫਿਰ ਇਕੱਠੇ ਹੋ ਗਏ ਸ਼ਿਵਜੀ ਕੋਲ ਗਏ ਸ਼ਿਵ ਭਗਵਾਨ ਨੂੰ ਕਹਿਣ ਲੱਗੇ ਵੀ ਕਿਰਪਾ ਕਰੋ ਤੁਸੀਂ ਤੁਸੀਂ ਮੰਤਰ ਦਿੱਤਾ ਹੈ ਤੁਸੀਂ ਕੋਈ ਦੱਸ ਇਹਦਾ ਉਪਾਅ ਦੱਸੋ ਕਹਿੰਦੇ ਸ਼ਿਵਜੀ ਕਹਿਣ ਲੱਗਾ ਵੀ ਮੰਤਰ ਮੈਂ ਜਿਹੜਾ ਦਿੱਤਾ ਉਹਦਾ ਉਪਾਅ ਕੀ ਹੈ ਤੁਸੀਂ ਆਪਣੀ ਉਮਰ ਦੇ ਵਿੱਚੋਂ 20 ਸਾਲ 1000 ਸਾਲ ਦੀ ਉਮਰ ਦਿਓ ਉਹਨਾਂ ਨੇ ਕਿਹਾ ਵੀ ਠੀਕ ਹੈ ਵੀ ਲੱਖ ਇੱਕ ਸਾਲ ਦਿਓ ਜਾਊਗਾ ਲੱਖ ਸਾਲ ਤੋਂ ਬਾਅਦ ਇਹਦੀ ਮ੍ਰਿਤਿਊ ਹੋ ਜਾਊਗੀ ਲੱਖ ਵਰਿਆਂ ਦੀ ਕਾਰਜ ਆ ਕੋਟ ਨਾ ਕੋਠੇ ਬਟਲੇ ਸਾਜੇ ਉਹ ਜਿਸ ਵਕਤ ਆਣ ਕੇ ਆਏ ਉਹਨਾਂ ਨੇ ਕਿਹਾ ਵੀ ਠੀਕ ਹੈ ਤਾਂ ਕੋਈ ਇੰਨੀ ਉਮਰ ਦੇ ਦਿੱਤੀ ਹੈ ਜਿਹੜੀ ਕਿ ਉਮਰ ਉਹਦੀ ਲੱਖ ਸਾਲ ਬਣੀ ਲੱਖ ਸਾਲ ਦੇ ਮ੍ਰਿਤਿਊ ਹੋ ਗਈ ਜਦੋਂ ਲੱਖ ਸਾਲ ਦਾ ਹੋ ਗਿਆ ਘਰ 16 ਸਾਲ ਤੋਂ ਉੱਪਰ ਸਾਲ ਦਾ ਹੋਇਆ ਉਹਨੇ ਘਰੇ ਆ ਗਿਆ ਮਾਪੇ ਨੇ ਵੇਖਿਆ 67 ਸਾਲ 'ਚ ਪੈਰ ਧਰ ਲਿਆ ਖੁਸ਼ੀਆਂ ਆ ਗਈਆਂ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਸ਼ੁਰੂ ਕੀਤਾ ਅਤੇ ਕਹਿਣ ਲੱਗੇ ਵੀ ਕੋਈ ਕੋਈ ਕੋਠੀ ਬਾ ਕੋਈ ਵਖਾਬ ਬਣਾ ਕੋਈ ਮਕਾਨ ਬਣਾ ਉਹ ਕਹਿੰਦਾ ਕਾਹਦੇ ਵਾਸਤੇ ਕੱਲ੍ਹ ਨੂੰ ਮਰਨਾ ਅੱਜ ਮਰਨਾ ਕੱਲ੍ਹ ਨੂੰ ਮਰ ਜਾਂਦਾ ਕੋਠੇ ਬਣਦੇ ਕਾਹਦੇ ਵਾਸਤੇ ਕੁਛ ਨਹੀਂ ਬਣਾਇਆ ਸ਼ੀਸ਼ਰਿਆਂ ਦੇ ਪੱਤਿਆਂ ਵਿੱਚ ਤਿੰਨ ਧਰਮੂਲ ਮਿਲਿਆ ਬਾਬਾ ਨਾਮ ਦੇ ਜਿਹਦਾ ਸ਼ਬਦ ਹੈ ਗੁਰਬਾਣੀ ਵਿੱਚ ਗਹਿਰੀ ਕਰਕੇ ਆਪਾਂ ਡੂੰਘੀਆਂ ਨਿਆਵਾਂ ਪੜ੍ਹ ਪੜ੍ਹ ਕੇ ਮਕਾਨ ਤਿਆਰ ਕਰਦੇ ਅਤੇ ਮਾਰਕੰਡੇ ਰਿਸ਼ੀ ਨੇ ਕੋਈ ਨਹੀਂ ਬਣਾਇਆ ਉਹਨੇ ਨਹੀਂ ਗਹਿਰੀ ਕਰਕੇ ਇੰਨੇ ਖੁਦਾਏ ਉੱਪਰ ਮੰਡ ਵਿਛਾਏ ਕਿਉਂਕਿ ਲਿਖਿਆ ਕਿ ਮਾਰਕੰਡੇ ਦੇ ਕੋਧ ਕੇ ਕੋਈ ਲੰਬੀ ਉਮਰ ਵਾਲਾ ਹੋਇਆ ਸਾਰੀ ਉਮਰ ਤਿੰਨ ਧਰਮੂਲ ਬਣਾਏ ਪੱਤੇ ਸ਼ੀਸ਼ਰਿਆਂ ਦੇ ਪੱਤੇ ਲੈ ਕੇ ਵੱਡੇ ਵੱਡੇ ਛੋਟੇ ਛੋਟੇ ਪੱਤੇ ਲੈ ਕੇ ਉਹਦੀ ਝੌਂਪੜੀ ਬਣਾ ਲਈ ਕੁਛ ਹੇਠਾਂ ਵਿਛਾ ਲਏ ਕੁਛ ਉੱਪਰ ਵਾਸਤੇ ਬਣਾ ਲਏ ਤੇ ਉਹ ਸਾਰੀ ਜ਼ਿੰਦਗੀ ਜੰਗਲਾਂ ਵਿੱਚ ਹੀ ਗੁਜ਼ਾਰ ਦਿੱਤੀ ਨਾ ਕੋਈ ਦੇਸ਼ ਦਾ ਸਵਾਰ ਠੀਕ ਹੈ ਉਹਦੀ ਭਗਤੀ ਸੀ ਉਹਦੀ ਆਰਾਧਨਾ ਸੀ ਮਾਂ ਪਿਓ ਦੀ ਖਾਤਰ ਉਹਨੇ ਕੀਤਾ ਮਾਂ ਅੱਜ ਵੀ ਬੱਚੇ ਜਿਹੜੇ ਹਨ ਮਾਂ ਪਿਓ ਬੱਚੇ ਦੀ ਖਾਤਰ ਕਰਦੇ ਦੇਖੋ ਮਾਂ ਪਿਓ ਦੀ ਖਾਤਰ ਉਹਨੇ ਤਪ ਕੀਤਾ ਮਾਂ ਪਿਓ ਦੀ ਖਾਤਰ ਉਹਨੇ ਜ਼ਿੰਦਗੀ ਆਪਣੀ ਵਧਾਈ ਇਹਨਾਂ ਕੋਲ ਸੇਵਾ ਜ਼ਰੂਰ ਲੈ ਗਿਆ ਜਿਸ ਕਰਕੇ ਉਹਦਾ ਨਾਮ ਰੋਸ਼ਨ ਹੈ ਸਿੱਖਿਆ ਜੋ ਮਿਲਦੀ ਹੈ ਜੇ ਮੈਂ ਵੇਖਿਆ ਜਦੋਂ ਭਾਈ ਬਚਨ ਸਿੰਘ ਆਪਣੇ ਭਜਨ ਸਿੰਘ ਜੀ ਤੁਰ ਫਿਰ ਨਹੀਂ ਸੀ ਸਕਦੇ ਤਾਂ ਹਰਜਿੰਦਰ ਸਿੰਘ ਜੀ ਉਸ ਨੂੰ ਰੇੜੀ ਵਾਲੇ ਕੋਸ਼ਿਸ਼ ਲੈ ਕੇ ਵੀ ਗੇੜਾ ਕਰਵਾਉਂਦੀ ਸੀ ਇਹ ਪੁੱਤਰ ਦਾ ਹੱਕ ਬਣਦਾ ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ ਭਾਈ ਗੁਰਦਾਸ ਪੜ੍ਹਿਆ ਕਿ ਸਾਡੇ ਸਿੱਖ ਕੌਮ ਵਿੱਚ ਘਾਟ ਹੈ ਕਿ ਅਸੀਂ ਆਪਣਾ ਫਲਸਫਾ ਨਹੀਂ ਪੜ੍ਹਦੇ ਆਪਣਾ ਵਿਰਸਾ ਨਹੀਂ ਪੜ੍ਹਦੇ ਚਾਰ ਪੌੜੀਆਂ ਲਿਖੀਆਂ ਕਿ ਮਾਂ ਪਿਓ ਦੇ ਪੁੱਤਰਾਂ ਦੇ ਸਿਰ ਕੀ ਕਰਜ ਹੁੰਦੇ ਹੈ ਅਤੇ ਪੁੱਤਰਾਂ ਦਾ ਕੀ ਫਰਜ਼ ਹੁੰਦਾ ਪੁੱਤਰ ਕਿਵੇਂ ਉਸਨੂੰ ਜਿਹੜੇ ਨਿਭਾਉਂਦੇ ਆ ਉਹਨੂੰ ਕਿਹਾ ਹੋਵੇ ਸਰਵਣ ਵਿਰਲਾ ਕੋਈ ਉਹ ਸਰਵਣ ਦੀ ਪਦਵੀ ਉਹਨੂੰ ਪ੍ਰਾਪਤ ਹੋਈ ਤੇ ਸਰਵਣ ਭਗਤ ਦੀ ਤੁਸੀਂ ਕਥਾ ਕਈ ਵਾਰੀ ਸੁਣਿਆ ਹੋਏਗੀ ਜਿਸ ਨੇ ਮਾਂ ਪਿਓ ਦੀ ਸੇਵਾ ਕਰ ਲਈ ਉਹਨੇ ਸਾਰਾ ਕੁਛ ਹੀ ਕਰ ਲਿਆ ਉਹਨੇ ਜਪ ਤਪ ਪੁੰਨ ਦਾਨ ਸਾਰੇ ਉਸਨੇ ਕਰ ਲਏ ਸੋ ਸਤਿਗੁਰੂ ਸਾਹਿਬ ਜੀ ਬਖਸ਼ੇ ਕਰਦੇ ਆ ਰਾਜ ਨਾਲ ਕੋਈ ਜੀਵ ਆ ਪਹੁੰਚਣਾ ਚੱਲਿਆ ਕੋਈ ਲੱਖ ਵਰਿਆਂ ਦੀ ਆਜ ਸੀ ਰਿਸ਼ੀ ਮਾਰਕੰਡੇ ਦੀ ਲੱਖ ਸਾਲ ਤੱਕ ਜਮਦਾ ਰਿਹਾ ਅਤੇ ਸ਼ੀਸ਼ਰੇ ਦੇ ਪੱਤਿਆਂ ਵਿੱਚ ਕੱਖਾਂ ਦੀ ਕੋਲੀ ਵਿੱਚ ਹੀ ਜੀਵ ਨੂੰ ਗੁਜ਼ਾਰ ਦਿੱਤਾ ਕੋਠੇ ਬਟਲੇ ਨਹੀਂ ਬਣਾਏ ਮੈਂ ਮੰਡਪ ਮਹਿਲ ਮਾੜੀਆਂ ਨਹੀਂ ਬਣਾਏ ਇਹੋ ਜਿਹਾ ਸੰਸਾਰ ਹੈ ਕਿਉਂਕਿ ਭਗਤ ਕਬੀਰ ਜੀ ਅਤੇ ਗੁਰੂ ਪੰਜਵੇਂ ਪਾਤਸ਼ਾਹ ਦੀ ਬਾਣੀ ਬਖਸ਼ਿਸ਼ ਕਰ ਰਹੀ ਹੈ ਰਹਿਣ ਨਾ ਪਾਵੇ ਸੁਰ ਨਰ ਦੇਵਾ ਹਰ ਪੈਲੀ ਜਗ੍ਹਾ ਸਤ ਨਾਮ ਸਿਵਜਨ ਕੀਤੀ ਮਾਂ ਪਿਓ ਦੀ ਸੇਵਾ ਉਹ ਜੀਵਨ ਵੇਖੇ ਜਿਹਨੇ ਹਰ ਹਰ ਆਇਆ ਅਤੇ ਉਹਨਾਂ ਦੇ ਦਰਸ਼ਨ ਵੀ ਹੋ ਜਾਂਦੇ ਹਾਂ ਜੀ ਦਰਸ਼ਨ ਸਾਧ ਸੰਗਤ ਤੇਰੇ ਦਰਸ਼ਨ ਪਾਇਆ
ਉਹਦੀ ਯਾਦ ਵਿੱਚ ਇਕੱਤਰ ਹੋਈ ਸੰਗਤ ਵਿੱਚ ਉਹਦੇ ਦਰਸ਼ਨ ਹੁੰਦੇ, ਉਹਦੇ ਚੁੰਗਾ ਤੇਰੇ ਗੁਣਾਂ ਦੀ ਵਾਤ ਜਿਹੜੀ ਜਿਹੜੀ ਖੁਸ਼ਬੋ ਖਿਲਾਰੀ ਹੁੰਦੀ ਹੈ, ਮਹਿਕ ਖਿਲਾਰੀ ਹੁੰਦੀ ਹੈ, ਉਹ ਉਹਨਾਂ ਦੇ ਪਿਆਰਿਆਂ ਨੂੰ ਉਹਨਾਂ ਦੇ ਦੋਸਤਾਂ ਨੂੰ ਖਿੱਚ ਕੇ ਆਪਣੇ ਕੋਲ ਲੈ ਜਾਂਦੇ ਹੈ। ਉਹਨਾਂ ਦੇ ਫਿਰ ਮਿੱਤਰ ਦੋਸਤ ਜਿਹੜੇ ਹੈ ਉਸ ਘੜੀ ਨੂੰ ਯਾਦ ਕਰਕੇ ਵਾਹਿਗੁਰੂ ਕੀ ਅਰਦਾਸ ਹੀ ਕਰਦੇ ਕਿ ਸਾਡੇ ਸੱਜਣਾਂ ਦਾ ਸੱਜਣ, ਮਿੱਤਰਾਂ ਦਾ ਮਿੱਤਰ, ਦੋਸਤਾਂ ਦਾ ਦੋਸਤ, ਰਿਸ਼ਤੇਦਾਰਾਂ ਦਾ ਰਿਸ਼ਤੇਦਾਰ ਸਰਦਾਰ ਭਗਤ ਸਿੰਘ ਉੱਥੇ ਜਾ ਕੇ ਪੈ ਗਏ ਜਿੱਥੋਂ ਕੋਈ ਮੁੜ ਮੁੜ ਕੇ ਵਾਪਸ ਨਹੀਂ ਹੁੰਦਾ। ਸੱਜਣ ਮੇਰੇ ਰੰਗੇ ਜਾਏ ਸੁਤੇ ਜੀਣਾ, ਆਪਣੇ ਕੰਨੀ ਸੋਏ ਹੀ ਬੋਲੀਏ ਆਪਣੇ।
ਸੰਭਾਲੇ, ਸਭ ਸੰਭਾਲੇ, ਪੰਥ ਨਿਹਾਲੇ, ਅਸਾਂ ਤੁਸੀਂ ਉਹ ਸਾਹਿਬ ਸੰਭਾਲਦੇ ਰਸਤਾ ਯਾਦ ਕਰੀਏ, ਜਿਸ ਰਸਤੇ ਸਰਦਾਰ ਭਜਨ ਸਿੰਘ ਦਾ ਪੰਜ ਭੂਤ ਸੀ ਚਲਿਆ ਗਿਆ, ਜਿਸ ਰਸਤੇ ਉਹਨਾਂ ਦੀ ਆਤਮਾ ਚਲੀ ਗਈ ਹੈ, ਉਸ ਰਸਤੇ 'ਤੇ ਅਸਾਂ ਵੀ ਇੱਕ ਦਿਨ ਜਾਣਾ, ਕਿਉਂਕਿ ਇਹ ਹੋਆ ਜਿਸੇ ਕਾ ਪਾਨਾ ਵਾਹਿਗੁਰੂ ਦਾ ਹੁਕਮ ਹੈ। ਆਓ ਮੇਰੋ ਸਹੇਲੀ ਉਹ ਸਤਰਾ ਨਾਮ ਰਹਿਣਾ, ਰੋਵੇ ਗ੍ਰਹਿ ਤਨਖਾ ਆਪਣਾ ਸਭ ਸੰਭਾਲੇ ਹਾਂ, ਸਭ ਸੰਭਾਲੇ ਪੰਥ ਨਿਹਾਲੇ, ਅਸਾਂ ਵੀ ਉੱਥੇ ਜਾਣਾ, ਕਿਉਂਕਿ ਜਿਸ ਕਾ ਕੀਆ ਤਿੰਨ ਹੀ ਲੀਆ ਹੋਆ ਜਿਸੇ ਕਾ ਪਾਣਾ, ਜੋ ਤਿੰਨ ਕਰ ਪਾਇਆ ਸੋ ਆਗਿਆ, ਅਸੀਂ ਕਿ ਹੁਕਮ ਕਰੇਵਾਂ। ਆਓ ਮੇਰੋ ਸਹੇਲੀ ਉਹ ਸਤਰਾ ਨਾਮ ਰਹਿਣਾ, ਸਾਨੂੰ ਕਿਰਪਾ ਕਰੇ, ਪਰਿਵਾਰ ਨੂੰ ਇਹ ਅਸਹਿ ਜਿਹੜਾ ਘਾਟਾ ਪਿਆ, ਅਸਹਿ ਦੁੱਖ ਮਿਲਿਆ, ਸਤਿਗੁਰੂ ਕਿਰਪਾ ਕਰੇ, ਇਸ ਅਸਹਿ ਪਾਣੀ ਨੂੰ ਮੰਨਣ ਦਾ ਬਲ ਬਖਸ਼ੇ, ਸ਼ਾਂਤੀ ਬਖਸ਼ੇ, ਕੀਰਤਾ ਬਖਸ਼ੇ, ਪਾਣੀ ਨੂੰ ਮਿੱਠਾ ਕਰਕੇ ਮੰਨਣ ਵਾਸਤੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹੈ। ਕਿ ਇਹ ਪਤਾ ਨਹੀਂ ਗਿਆਨ ਸਤਿਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਗੰਗਾ ਗੋਬਿੰਦ ਗੁਣ ਰਹੋ, ਸਾਸ ਸਾਸ ਜਪ ਨੀਤ, ਕਹਾਂ ਵੀ ਸਾਸਾ ਦੇ ਕਾ ਬਿਲਮ ਨਾ ਕਰਿਓ ਮੀਤ, ਨਹਿ ਬਾਰਕ ਨਹਿ ਜੋਗ ਨਹਿ ਨਹਿ ਬਿਰਦੀ ਕਸ਼ ਬੰਦ। ਉਹ ਵੇਲਾ ਉਹ ਸਮਾਂ ਜਿਹੜਾ ਭਜਨ ਸਿੰਘ 'ਤੇ ਆ ਕੇ ਗਿਆ, ਪਤਾ ਨਹੀਂ ਆਪਣੇ ਕਦੋਂ ਕੀ ਮੁਕਤੀ ਦੇ ਕੇ ਆਇਆ, ਉਹ ਵੇਲਾ ਨੇ ਬੂਝੇ ਜੋ ਆਏ ਪ੍ਰੇਜਮ ਖੰਦ, ਗਿਆਨੀ ਧਿਆਨੀ ਚਤਰ ਪੇ ਕਰਨ ਨਾ ਕਾ ਪਾਏ ਠਾਏ, ਛਾੜ ਛਾੜ ਸਗਲੀ ਕੋਈ ਹੁਣ ਤਾਂ ਲੁਟਾਏ, ਸਾਡੇ ਤੁਹਾਡੇ ਸਾਹਮਣੇ ਅਨੇਕਾਂ ਚਲੇ ਗਏ, ਇੱਕ ਦਿਨ ਅਸਾਂ ਵੀ ਉੱਥੇ ਜਾਣਾ, ਅਤੇ ਕਿਉਂ ਨਾ ਭਜਨ ਸਿੰਘ ਦੇ ਚੰਗੇ ਗੁਣਾਂ ਦੇ ਨੂੰ ਧਾਰਨ ਕਰੀਏ, ਜਿਵੇਂ ਉਹ ਆਪਣਾ ਜੀਵਨ ਜੀ ਕੇ ਸੁਚੱਜਾ ਜੀਵਨ ਜੀ ਕੇ ਗਏ ਹੈ, ਸਾਨੂੰ ਸਾਨੂੰ ਵੀ ਸੁਚੱਜਤਾ ਵਾਲਾ ਜੀਵਨ ਬਖਸ਼ਿਸ਼ ਕਰਨ, ਉਹਨਾਂ ਦੇ ਬੱਚਿਆਂ ਨੂੰ ਸਾਹ ਪਾਣਾ ਮਨ ਦਾ ਬਲ ਬਖਸ਼ਿਸ਼ ਕਰਨ, ਤੀਜਤਾ ਅਤੇ ਸਤ ਸ਼ਾਂਤੀ ਬਖਸ਼ਿਸ਼ ਕਰਨ, ਵਿਛੜੀ ਜਲ ਆਤਮਾ ਨੂੰ ਕਿਰਪਾ ਕਰਨ, ਕਿਉਂਕਿ ਅਸੀਂ ਜੀਵਾਂ ਭੁੱਲਣ ਹਾਰ ਜਿਉਂ ਅਰਦਾਸ ਕਰੀਏ, ਜਿਉਂ ਪਾਵੇ ਤੋਂ ਰਾਖ ਹਰ ਪ੍ਰਭ ਤੇਰੇ ਹਾਂ, ਕੀਤੇ ਗਣੋ ਅਸੰਖ ਅਵਗਣ ਮੇਰੇ ਆ, ਅਸੰਖ ਅਵਗਣ ਖਾਤੇ ਫਿਰ ਨਿਤ ਪ੍ਰਤ ਸਦ ਭੁੱਲੇ, ਅਸੀਂ ਨਿਤ ਭੁੱਲਦੇ ਹਾਂ, ਨਿਤਾਂ ਪ੍ਰਤੀ ਸਾਥੋਂ ਗੱਲਾਂ ਗਲਤੀਆਂ ਹੁੰਦੀਆਂ, ਕਦੇ ਕਿਸੇ ਦਾ ਬੁਰਾ ਚੁੱਕਿਆ, ਕਦੇ ਕਿਸੇ ਦੀ ਕਮਾਈ 'ਤੇ ਵੇਖ ਕੇ ਸਾੜਾ ਆ ਗਿਆ, ਕਈ ਪੜ ਵਿਦਵਤਾ 'ਤੇ ਵੇਖ ਕੇ ਦੁੱਖ ਹੋਇਆ, ਕਿ ਇਹਨਾਂ ਪੜ੍ਹੇ ਲਿਖ ਕਿਉਂ ਗਿਆ, ਇਹਨਾਂ ਧਨੀ ਕਿਉਂ ਬਣ ਗਿਆ, ਇਹਦੇ ਕੋਲ ਐਡਾ ਪੁੱਤਰ ਧੀਆਂ ਕਿਉਂ ਆ ਗਿਆ ਕਾਰ ਬਣ ਗਏ, ਇਹ ਚੀਜ਼ਾਂ ਨਾਲ ਸਾਡੇ ਅੰਦਰੋਂ ਇਹ ਸਤਿਕਾਰ ਆਉਣ ਵਾਲੀਆਂ ਸ਼ੁਭ ਗੁਣ ਗੁਣਾਂ ਦੇ ਧਾਰਨੇ ਬਣੀਏ, ਕਿ ਉਹ ਸਰਦਾ ਅਰਮਾਰ ਕੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕੱਲ੍ਹ ਵੀ ਜੀਵਾਂ ਕਿਨ ਕਿਨ ਭੁੱਲਣਾ ਹਾਲਾ, ਜਿਉਂ ਪਾਵੇ ਤੁਹਾਡਾ ਹਰ ਪ੍ਰਭ ਤੇਰੇ ਆ, ਕੀਤੇ ਗੁਣੋਂ ਅਸੰਖਿਆ ਗੁਣ ਮੇਰਾ, ਸੰਖਿਆ ਬਣ ਖਾਤੇ ਫਿਰੇ ਨਿਤ ਪ੍ਰਾਪਤ ਸਰਕ ਹੁੰਦੀਏ, ਲੋਕ ਕਦ ਬੇਕਾਰ ਵਿਕਰੇ ਪ੍ਰਭ ਨੇਰ ਉੱਤੇ ਨੇਰਿਆ, ਬਿਰਮੰਤ ਨ ਨਾਨਕ ਦਇਆ ਧਾਰ, ਕਾੜ ਪਵਜਲ ਫੇਰੇ ਅਬ ਕੀ ਬਾਰ, ਬਖਸ਼ ਬੰਦੇ ਕੋ ਬਹੁਰ ਨਾ ਪਵਜਲ ਫੇਰਾ ਹੋਵੇ, ਆਵਾਗਮਨ ਦਾ ਚੱਕਰ ਖਤਮ ਹੋਵੇ, ਸੱਚਖੰਡ ਚਰਨਾਂ 'ਚ ਨਿਵਾਸ ਹੋਵੇ, ਪੁੱਤਰਾਂ ਧੀਆਂ ਰਿਸ਼ਤੇਦਾਰ ਸਾਕ ਸੰਬੰਧੀ ਮਿੱਤਰਾਂ ਦੋਸਤਾਂ ਦੇ ਸਹਿਤ ਹਜ਼ਾਰੋਂ ਪਾਣਾ ਮਨ ਦਾ ਸੰਗੁਰ ਸਿੰਘ ਜੀ ਬਾਰ ਬਖਸ਼ਿਸ਼ ਕਰ, ਕਿਉਂਕਿ ਆਪ ਸਤਿਗੁਰਾਂ ਨੇ ਪਾਣੀ ਨੂੰ ਮਿੱਠਾ ਕਰਕੇ ਮੰਨਿਆ, ਅਤੇ ਸਾਡੇ ਵਾਸਤੇ ਫਿਰ ਹਦਾਇਤਾਂ ਕੀਤੀਆਂ ਕਿ ਸਿੱਖਾ ਪਾਣੀ ਨੂੰ ਮਿੱਠਾ ਕਰਕੇ ਮੰਨਣਾ, ਦੁੱਖ ਵਿੱਚ ਸੁੱਖ ਵਿੱਚ ਉਹਦੇ ਪਾਣੀ ਨੂੰ ਸਮ ਕਰਕੇ ਸੁੱਖ ਵਿੱਚ ਹੀ ਰਹਿਣਾ, ਪਾਣੀ ਵਿੱਚ ਰਹੇਗਾ ਸੁਖੀ ਰਹੇਗਾ, ਪਾਣੀ ਤੋਂ ਬਾਹਰ ਜਾਏਗਾ ਦੁਖੀ ਹੋਵੇਗਾ। ਆਓ ਜੋ ਗੁਰਬਾਣੀ ਕਹਿ ਰਹੀ, ਜਿਉਂ ਜਿਉਂ ਤੇਰਾ ਹੁਕਮ ਤਿਲੇ ਤਿਉਂ, ਜਿਉਂ ਜਿਉਂ ਤੇਰਾ ਤੇਰਾ
ਗੁਣਾਂ ਦੇ ਵਾਹਿਗੁਰੂ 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 ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੇ ਫਤਿਹ ਸ੍ਰੀ ਭਗਵਤੇ ਜੀ ਸਹਾਏ ਵਾਰ ਸ੍ਰੀ ਭਗਵਤੇ ਜੀ ਕੇ ਪਾਤਸ਼ਾਹੀ ਦਸਵੇ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਏ ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੈ ਡਿੱਠੈ ਸਤਿਖ ਜਾਏ ਤੇ ਬਹਾਦਰ ਸਿਮਰਿਐ ਕਰਨੋ ਨਿਦਾਵੇ ਧਾਏ ਸਭ ਥਾਈਓ ਸਹਾਏ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਓ ਸਹਾਏ ਦਸਾਂ ਪਾਤਸ਼ਾਹ ਜੋਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰਦਾ ਤੇ ਅੰਤਰ ਖਾਲਸਾ ਬੋਲੋ ਜੀ ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਤੇਰਾ ਨਾਮ ਜਪਿਆ ਉਹ ਵੰਡ ਕੇ ਛਕਿਆ ਦੇ ਚਲਾਏ ਤੇ ਗਵਾਏ ਦੇ ਕੇ ਅੰਡ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਤੇ ਅੰਤਰ ਖਾਲਸਾ ਬੋਲੋ ਜੀ ਜਿੰਨਾ ਸਿੰਘਾਂ ਸਿੰਘਰੀਆਂ ਨੇ ਧਰਮੇ ਸਿਰ ਤੇ ਬੰਨ ਬੰਨ ਕਟਵਾਏ ਖੋਪੜੀਆਂ ਲਵਾਈਆਂ ਚਰਕੜੀਆਂ ਤੇ ਚੜੇ ਗਏ ਤਨ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹਾਰਿਆ ਸਿੱਖੇ ਸਿਦਕੇ ਸਵਾਸਨ ਸਨ ਨਿਭਾਇਆ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਤੇ ਅੰਤਰ ਖਾਲਸਾ ਬੋਲੋ ਜੀ ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਤੇ ਅੰਤਰ ਖਾਲਸਾ ਬੋਲੋ ਜੀ ਪ੍ਰਥਮੈ ਕਾ ਸਰਕਾਰ ਸਰਬ ਸੁਖ ਹੋਵੈ ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਰ ਚਾਰਿਆ ਤੋ ਦੀਰਘ ਤੇਗ ਬੱਤਾ ਸ੍ਰੀ ਸਹਿਜ ਜੀ ਸਾਹਿਬ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੰਗੇ ਜੁਗੋ ਜੁਗ ਸਿੱਖਾਂ ਨਾ ਮਾਨਿਆ ਮਤ ਉੱਚੇ ਮਤ ਦਾ ਰੱਖ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਸਦਾ ਸਹਾਈ ਦਤਾਰ ਜੀ ਆਨ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਾਨ ਹੇ ਨਿਮਾਣਿਆਂ ਦੇ ਮਾਨ ਤਾਣਿਆਂ ਦੇ ਤਾਨ ਓਟਿਆਂ ਦੇ ਓਟਾਨ ਧੰਨ ਧੰਨ ਸ੍ਰੀ ਗੁਰੂ ਨੂੰ ਗ੍ਰੰਥ ਸਾਹਿਬ ਜੀ ਮਹਾਰਾਜ ਜੈ ਸੁਧਰ ਦਾਤ ਬਿੰਤੇ ਆਨ ਜਿਹਾ ਚੇਰੇ ਲਿਖਿਆ ਤਿਹਾ ਹੁਕਮ ਕਮਾਏ ਘੱਲੇ ਆਵੇ ਨਾਨਕਾ ਸੱਦੇ ਉੱਠੇ ਜਾਏ ਤੇ ਮਾਂ ਵਾਸਤੇ ਮੂੰਹ ਪ੍ਰਭਾਵ ਨੂੰ ਕੱਤਰ ਹੋ ਕੇ ਗੁਰਬਾਣੀ ਦਾ ਵੈਰਾਗ ਮਾਏ ਸ਼ਬਦ ਗਾਇਨ ਹੋਇਆ ਪਾਠੀ ਸਿੰਘਾਂ ਵੱਲੋਂ ਬਾਣੀ ਪੜਦਿਆਂ ਤੋਂ ਸੇਵਕ ਪ੍ਰਵਾਹ ਵੱਲੋਂ ਸੇਵਾ ਕਰਦਿਆਂ ਤੋਂ ਬਾਣੀ ਸਰਵਣ ਕਰਦਿਆਂ ਤੋਂ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦਾ ਸ਼ਬਦ ਗਾਇਨ ਕਰਦਿਆਂ ਤੋਂ ਗੁਰਮਤ ਕਥਾ ਵਿਚਾਰ ਕਰਦਿਆਂ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਨਾਲ ਆਪ ਅਣਜਾਣ ਬੱਚੇ ਜਾਣ ਕੇ ਮਾਫ਼ ਕਰਨਾ ਸਿਰ ਤੇ ਮੇਰ ਭਰਿਆ ਰੱਖਣਾ ਉਸ ਵਿਛੜੇ ਰੂਹ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੋ ਪਿੱਛੇ ਪਰਿਵਾਰ ਨੂੰ ਭਾਣਾ ਮਨ ਦਾ ਬਲ ਬਖਸ਼ਾਨ ਸਿਰ ਤੇ ਮੇਰ ਭਰਿਆ ਰੱਖਣਾ ਨਗਰ ਖੇੜੇ ਸੁਖ ਸ਼ਾਂਤੀ ਫਸਲ ਵਾੜੇ ਮਾਲ ਮਨੁੱਖੇ ਸਭਨਾ ਜੀਵਾਂ ਦਾ ਭਲਾ ਕਰਨਾ ਇਹ ਲੋਕ ਸੁਖੇ ਪਰ ਲੋਕ ਸਹੇਲੇ ਦੇ ਮਾਂ ਵਾਕ ਅਨੁਸਾਰ ਐਸ ਵਕਤ ਸੇਵਕ ਪ੍ਰਵਾਹ ਵੱਲੋਂ ਦਰ ਤੇ ਮਾਲਾ ਸਾਹਿਬ ਹਾਜ਼ਰਾ ਹੈ ਦਰ ਤੇ ਪ੍ਰਵਾਨ ਹੋਵੇ ਸੇਵਕਾਂ ਦੀ ਸੇਵਾ ਪ੍ਰਵਾਨ ਕਰਨੇ ਜੋ ਮਨੋ ਭਾਵਨਾਵਾਂ ਪੂਰਨ ਕਰਨੀਆਂ ਸੇਵਕ ਪਰਿਵਾਰ ਦੇ ਇਸੇ ਪ੍ਰਕਾਰ ਲੋਕ ਲੋ ਦੇ ਪੱਤੇ ਕੱਜਣੇ ਸਿਰ ਤੇ ਮੇਰ ਪਰਿਆਤ ਰੱਖਣਾ ਦਰ ਤੇ ਸਰਬੱਤ ਵੱਲੋਂ ਹਾਜ਼ਰੇ ਭਰੇ ਸਭ ਦੇ ਹਾਜ਼ਰੇ ਪ੍ਰਵਾਨ ਕਰਨਾ ਜੋ ਮਨੋ ਭਾਵਨਾਵਾਂ ਪੂਰਨ ਕਰਨੀਆਂ ਦੁੱਖਾਂ ਕਲੇਸ਼ਾਂ ਦਾ ਨਾਸ ਕਰਨਾ ਭਜਨ ਦਾ ਪ੍ਰਤਾਪ ਕਰਨਾ ਸੁੱਖਾਂ ਦੀ ਪ੍ਰਾਪਤੀ ਕਰਨੀ ਬੱਚਿਆਂ ਨੂੰ ਵਿਦਿਆ ਦਾਨ ਦੇਸ਼ਕੋਂ ਦਾ ਪਿਆਰ ਦੇਸ਼ਕੋਂ ਦੀ ਸੇਵਾ ਦੇਵ ਦੇ ਦੀ ਯਾਤਰਾ ਸਦਾ ਅੰਗ ਸੰਗ ਆਈ ਆਉਣਾ
ਦੇਨ ਦੋਗਣੇ ਰਾਜ ਚੌਗਣੇ ਪ੍ਰਕੇ ਬਖਸ਼ਰੇ ਸਰਤੇ ਦੇਰ ਪਰਿਆਤ ਰਕਨਾਨ ਪਾਠੇ ਸਿੰਘਾਂ ਦੇ ਉਪਜੀਵਕਾ ਵਾਸਤੇ ਮਾਇਆ ਦੇ ਬੇਅੰਤ ਗੱਪੇ ਦਰਤੇ ਹਾਜ਼ਰਾਂ ਦਾਨ ਦਰਤੇ ਪਰਿਵਾਰ ਹੋਵੇ ਜਿੰਨਾ ਖਜ਼ਾਨਿਆਂ ਵਿੱਚੋਂ ਮਾਇਆ ਆਏ ਹਨ ਸੋ ਖਜ਼ਾਨੇ ਮਾਲੋ ਮਾਲ ਭਰਪੂਰ ਰੱਖਣੇ ਹਰ ਮੈਦਾਨ ਫਤਿਹ ਬਾਦਸ਼ਾਹ ਕਰਨੇ ਸੋ ਐਸ ਵਕਤ ਆਨ ਸੱਚੇ ਪਾਤਸ਼ਾਹ ਅਰਦਾਸ ਬੇਨਤੇ ਆਨ ਅਬਕੇ ਬਾਰ ਬਖਸ਼ ਬੰਦੇ ਕੋ ਬਾਹਰ ਨਾ ਹੋਏ ਭਵਜਲ ਫੇਰਾ ਦੇ ਮਾਂ ਵਾਕਾਂ ਅਨਸਾਰ ਆਨ ਸੱਚੇ ਪਾਤਸ਼ਾਹ ਆਵਾਗਮਨ ਦੇ ਚੱਕਰਾਂ ਤੋਂ ਮੁਕਤ ਕਰਨਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਾਨ ਤੂੰ ਦਾਤਾ ਦਿੱਤਾ ਤੇਰਾ ਦਿੱਤਾ ਖਾਵਨਾ ਦੇ ਮਾਂ ਵਾਕਾਂ ਅਨਸਾਰ ਆਨ ਦਾਤੇ ਸੇਵਕ ਪ੍ਰਭਾਵ ਵੱਲੋਂ ਕੜਾ ਪ੍ਰਸ਼ਾਦ ਦੇ ਦੇਗ ਤੇ ਗੁਰੂ ਕਾ ਲੰਗਰ ਹਾਜ਼ਰ ਆਨ ਦਾਤੇ ਪ੍ਰਵਾਨ ਹੋਏ ਸੇਵਕਾਂ ਦੇ ਸੇਵਾ ਪ੍ਰਵਾਨ ਕਰਨੇ ਜੋ ਮਨੋ ਭਾਵਨਾ ਵਾ ਪੂਰਨ ਕਰਨੀਆਂ ਅੰਨ ਧਨ ਦੇ ਖੁੱਲੇ ਗੱਪੇ ਬਖਸ਼ਣੇ ਕੁਲ ਵਿੱਚ ਵਾਧਾ ਕਰਨਾ ਪੁੰਨ ਦਾਨ ਜੋ ਵੇਚਦੇ ਸਾ ਧਰਮ ਰਾਜ ਕੇ ਜਾਇਦੇ ਮਾਂ ਵਾਕਾਂ ਅਨਸਾਰ ਆਨ ਸੇਵਕ ਪ੍ਰਭਾਵ ਵੱਲੋਂ ਉਸੇ ਵਿੱਚ ਰੂਹ ਦੇ ਸ਼ਾਂਤੀ ਵਾਸਤੇ ਐਸ ਵਕਤ ਜੋ ਵੀ ਦਾਨ ਪੁੰਨ ਕੀਤਾ ਲਾਹੇਵੰਦ ਹੋਵਣ ਗੁਰ ਨਾਨਕ ਨਾਮ ਚੜ੍ਹਦੇ ਕਲਾਨ ਤੇਰੇ ਭਾਂਦੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਪਈ ਸੋ ਦਿਨ ਜਾਹੀ ਜੋ ਦਿਨ ਆਵਰ ਸੋ ਦਿਨ ਜਾਹੀ ਪਰਨਾ ਪੂਰ ਨਾਨਕ ਤੋਂ ਆਈ ਸੰਗ ਜੋ ਤਰਾ ਹਮ ਵੀ ਕਰਨਾ ਪੂਰ ਦਾਵਾ ਸੋ ਤੁਮਾਂ ਨਾ ਜਾ ਤਾ ਸਰਾ ਦਾਤਿਆ ਨਾ ਜੈ ਜੀਵ ਜਗ ਸੰਕਨਾ ਨਾ ਜਿਨ ਜੀਉ ਦੀਆ ਸੁਰਜ ਕਮਰਾਵੈ ਸਭ ਘੱਟ ਪੀਤਰ ਹਾਟ ਚਲਾਵੈ ਹਰ ਬੰਦਗੀ ਛਾਟ ਮੈਂ ਮੇਰਾ ਜਿੰਦੈ ਮੇਰਾ ਜਸ ਕਰਾਂ ਪੰਥ ਨਾ ਸਵਾਰਾ ਸਾਜ ਪਰੀ ਦਾ ਸੁਧਿਆਰਾ ਕੈਰ ਦਾਸ ਵਿਧਾਨ ਦੀਵਾਨੇ ਕੇ ਸੁਣਾਈ ਗੁਰਿਆ ਫਨ ਦਾਨੇ ਕੈ ਕਬੀਰ ਚੇ ਤੇਰੇ ਦੀਵਾਨੇ ਕੈਦ ਕਰਮਦਾਸ ਦੁਨੀਆ ਫਨ ਖਾਨੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਨਾਵਾ ਮਨ ਰੇ ਕੌਣ ਕੁਮਤ ਤੈ ਨੀਨੀ ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੈ ਕੀਨੀ ਮਨ ਰੇ ਕੌਣ ਸੁਮਤ ਕੈ ਨੀਨੀ ਪਰ ਤਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕਿੰਨੀ ਰਹਾਓ ਮੁਕਤ ਪੰਥ ਜਾਣਨ ਕੈ ਨਾਹਿਨ ਧਨ ਜੋੜਨ ਕੋ ਧਾਇਆ ਅੰਤ ਸੰਗ ਕਾਹੂ ਨੇ ਦੀਨਾ ਬਿਰਥਾ ਜਨਮ ਗਵਾਇਆ ਨਾ ਹਰ ਭਜਿਓ ਨਾ ਗੁਰਜਨ ਸੇਵਿਓ ਮੈਂ ਉਪਜਿਓ ਕਸਗਿਆਨਾ ਕਾਟੇ ਮਾਹੇ ਨਿਰੰਜਨ ਤੇਰਾ ਤੈਂ ਖੋਜਤ ਉਦਿਆਨਾ ਬਹੁਤ ਜਨਮ ਭਗਵਤ ਕੈ ਹਾਰਿਓ ਆਸਰ ਆਸਰ ਮਤ ਨਹੀਂ ਪਾਏ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਦਰਸ਼ਨ ਨਾਲ ਦੀ ਕੋਈ ਗੁਰਮੁਖ ਪਿਆਰਾ ਕੋਈ ਸ਼ਰਧਾਂਜਲੀ ਦੇਣ ਵਾਲਾ ਹੁਣ ਭਾਈ ਭਾਈ ਸਿੰਘ ਦੇ ਸਤਿਕਾਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਦੁੱਖ ਸੁੱਖ ਜਾਣ ਕੇ ਅੱਜ ਤੁਸੀਂ ਦੁੱਖ ਦਰਦ ਵੰਡਾਇਆ ਵੀ ਜਿਹੜੀ ਆਤਮਾ ਦੀ ਅਰਦਾਸ ਵਿੱਚ ਹਾਜ਼ਰ ਹੋਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿੱਥੇ ਪਿਆਰ ਦਾ ਸਬੂਤ ਦਿੰਦਿਆਂ ਹਾਜ਼ਰੀਆਂ ਭਰ ਕੇ ਦੁੱਖ ਸੁੱਖ ਸਾਂਝਾ ਕੀਤਾ ਉੱਥੇ ਬੇਨਤੀ ਹੈ ਪਰਿਵਾਰ ਵੱਲੋਂ ਕਿ ਨਾਲ ਦੇ ਹਾਲ ਵਿੱਚ ਲੰਗਰ ਵਰਤ ਰਿਹਾ ਜਿਨ੍ਹਾਂ ਨੇ ਛੱਕ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਨਹੀਂ ਛੱਕਿਆ ਉਹ ਲੰਗਰ ਪ੍ਰਸ਼ਾਦਾ ਪਾਣੀ ਜ਼ਰੂਰ ਛੱਕ ਕੇ ਜਾਣ ਕੋਈ ਵੀ ਗੁਰਮੁਖ ਪਿਆਰਾ ਮਾਏ ਪਾਈ ਨਿਆਣਾ ਸਿਆਣਾ ਬਾਲ ਬਿਰਧ ਪ੍ਰਸ਼ਾਦਾ ਪਾਣੀ ਛੱਕ ਕੇ ਬਿਨਾਂ ਨਾ ਜਾਵੇ ਸਭ ਨੂੰ ਬੇਨਤੀ ਹੈ ਨਾਲ ਦੇ ਹਾਲ ਵਿੱਚ ਲੰਗਰ ਵਰਤ ਰਿਹਾ ਔਰ ਸਭ ਨੇ ਲੰਗਰ ਪਾਣੀ ਛੱਕ ਕੇ ਜਾਣਾ ਸਾਰੀਆਂ ਸੰਗਤਾਂ ਦਾ
ਭਾਈ ਭਜਨ ਸਿੰਘ ਦੇ ਸਮੁੱਚੇ ਪਰਿਵਾਰ ਸਭ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਬੇਨਤੀ ਹੈ। ਸਿਆਣਾ ਬਾਲ ਬਿਰਦ ਮਾਏ ਭਾਈ ਕੋਈ ਕਿਸਾ ਦਾ ਪਾਣੀ ਚਾਹ ਪਾਣੀ ਛੱਕ ਕੇ ਬਿਨਾ ਨਾ ਜਾਵੇ, ਇਹ ਬੇਨਤੀ ਪ੍ਰਵਾਨ ਕਰਨੀ। ਜਿਹਨਾਂ ਨੂੰ ਪ੍ਰਸ਼ਾਦ ਮਿਲ ਗਿਆ ਉੱਠ ਕੇ ਜਾ ਸਕਦੇ, ਬਾਕੀ ਜਿਹੜੀਆਂ ਸੰਗਤਾਂ ਬੈਠੀਆਂ ਆਪਾਂ ਜਾਂਦੇ ਉਹ ਉਹਨਾਂ ਚਿਰ ਜਿਹਨਾਂ ਚਿਰ ਦੇਗ ਵਰਤਦੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿ ਨਾਮ ਵਾਹਿਗੁਰੂ, ਸਤਿ ਨਾਮ